कपूरथला तो सामने आ रही है। तुहानूं दस दिंदे आ जिला कपूरथला के सुल्तानपुर लोधी विखे किसानां ने जलंधर फिरोजपुर रेलवे लाइन नूं रोकिया ते केंद्र सरकार दी वादा खिलाफी दे खिलाफ जबरदस्त रोष प्रदर्शन किसानां दे वल्लों कीता जा रहा है। संयुक्त किसान मोर्चे दे वल्लों केंद्र सरकार दी वादा खिलाफी दे विरुद्ध देश भर दे विच कीते जा रहे रेल रोको अंदोलन दे तहत मोर्चे दी इकाई सुल्तानपुर लोधी दे वल्लों डडविंडी विखे जलंधर फिरोजपुर रेलवे लाइन ते धरना लगा के रोष प्रगट कीता जा रहा है। इस रोष मुजाहरे दे दौरान संयुक्त किसान मोर्चे दे नाल संबंधित सारिया ही किसान अते मजदूर जथेबंदियां दे आगुआं अते वर्करां दे वल्लों वड्डी गिनती दे विच शमूलियत की जा रही है अते जबरदस्त नारेबाजी करके रोष प्रगटावा उन्हां दे वल्लों कीता जा रहा है। जदों इस मौके मीडिया दे वल्लों उन्हां दे नाल गलबात करन दी कोशिश की गई तां की कहना सी उन्हां दा, आओ सुणांदे आ तुहानूं। मेरा नाम रशपाल सिंह, कृति किसान यूनियन पंजाब दा, मैं सूबा जनरल सैकटरी हाँ। अज दे धरने बारे देखो, मोर्चा दोबारा शुरू हो गया। ये संयुक्त मोर्चे का प्रोग्राम सी भी अज रेलों के उत्ते बहना। पहलू तो असी भी उत्थे दूसरी जा आवाजाही जाम करनी, पर शहीद ऊधम सिंह होर का शहीदी दिन होने करके ये आपां अज इत्थे रेलों के बैठे। दूसरी गल मैं ये करनी है भी जिहड़ी सेंटर ने कमेटी बनाई है, उस कमेटी का चेयरमैन जिहड़ा संजय है, उन्हें जिहड़े कानून है वह फार्मूलेट किए। उस कमेटी के जिन्ने व्यक्ति है सारे दे सारे जिहड़े आ सरकार पक्षी है, इस करके संयुक्त मोर्चे ने वह कमेटी कर दिती है फेल, रद्द कर दिती है। वो कमेटी ने चलना चलना नहीं, क्योंकि एक बार असं दिल्ली भी वो कमेटी रद्द कर चुके हैं। तीसरी गल जी है भी जरा MSP ते संघर्ष है, जो आप लोग बोलते हैं MSP ते संघर्ष, एक्चुअली वर्ल्ड बैंक का जरा एजेंडा लागू हो रहा वो मैं जिम्मे हमने बोल के हटिया भी वो जो कहें तो अपने पानी आर्थिक वस्तु मनो, अपनी जमीन आर्थिक वस्तु मनो, जमीन का मुल पाओ, निजी मालकी खत्म करो। ईजमेंट एक्ट 1882 वो खत्म करन जा रहे हैं। इतों की सरकार नू कह रहे हैं भी तुसी अपना घट तो घट दखलअंदाजी करो, पानी सारा जड़ा मिण के इतों दियां बहु कंपनियां नू दिओ ताकि वह साफ करके शहरां च सप्लाई करके मुल वेच सकन, ते पानी हो सकदा तुहानू पेट्रोल डीजल दे भाव मिल जाए। दूसरा जड़ा उन्होंने अनाज के उत्ते GST लाती है, अनाज का संकट खड़ा हो जा रहा। तुसीं वेख लिया वो उत्ते श्रीलंका च की होया, उत्ते दूसरा पाकिस्तान च की हो जा रहा, यह आने वाले दिनों च तुहानूं लग जाएगा पता भी वो बड़े महंगे भाव आ 32,640 रुपये प्रति टन जड़ा कणक बाहरों, 2,00,000 टन उन्हें कणक बाहरों खरीदनी है। पाकिस्तान का पंजाब जड़ा जां जड़ी धरती है दुनिया की सब तो उपजाऊ धरती है। पाकिस्तान चो आए लोग अज भी उस धरती को याद करते हैं कि यार उत्थे फसलां कपाह कणक सब कुछ बहुत होता, पर अज उत्थे खेती बर्बाद। इस करके ना सारे कुछ नू नाल लैके लोगों नू नाल लैके असी लड़ाई विड़ दित्ती है। आने वाले दिनों च असी 15-16 जावांगे लखीमपुर खेरी, 14 अग्निवीर का भी करांगे। देखो अग्निवीर बारे मैं बड़ी स्पष्ट करना चाहुंदा भी ये 4 साल का नहीं है, ये असल च इन्हां ने हौली हौली पुलिस नू खत्म करना, अपनी सुरक्षा फोर्स निजी भर्ती करनी है और उन्होंने घट तनखा देनी है। पुलिस नूं तो कितना ना कि पेंशन देनी पैंदी, उन्होंने पेंशन नहीं देनी पैंदी, उन्होंने वो ट्रेनिंग ही दे रहे हैं जिहड़ी कारखानियां दे सैलो दे बाहर पाउणी है उन्होंने जां इन्हां ने जिन्हां दी कारपोरेटां दे। इस करके सानूं इहदा विरोध करना चाहिए और सरकार नूं इह इजाजत नहीं देनी चाहिए भी देश की सुरक्षा नूं खतरा पैदा करे, देश की फौज का भोग पाए। मैं निर्मल सिंह शेरपुर सदा, अज का जिहड़ा संयुक्त किसान मोर्चे वालों पूरे पंजाब दे विच रेल पटड़ियां जिहड़ियां जाम कीतियां होईयां, यह लगातार आपां सारयां नूं पता कि संयुक्त मोर्चे वालों लगातार एक साल तो उपर जिहड़ा आ उह दिल्ली दे विच संघर्ष कीता, जिथे कल्ले किसान ही नहीं समूह
ਜਿਹੜਾ ਲੋਕ ਆ ਉਹ ਉਸ ਧਰਨਿਆਂ ਦੇ ਵਿੱਚ ਬੈਠੇ ਸੀਗੇ ਲੇਕਿਨ ਉਹ ਜਿਹੜੇ ਮਾਮਲੇ ਸੀ ਤਿੰਨ ਕਾਲੇ ਕਾਨੂੰਨ ਤੋਂ ਵਾਪਸ ਲੈ ਲਏ ਪਰ ਉਹਦੇ ਨਾਲ ਜਿਹੜੇ ਸੰਬੰਧਿਤ ਮੰਗਾਂ ਸੀਗੀਆਂ ਉਹ ਹਜੇ ਜਿਉਂਦੀਆਂ ਤਿਉਂ ਹੀ ਆ ਜਿਹਦੇ ਵਿੱਚ ਵੱਡੀ ਜਿਹੜੀ ਮੰਗ ਸੀ ਕਿ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਉਸ ਟਾਈਮ ਦੇ ਜਿਹੜੇ ਭਾਜਪਾ ਦੇ ਲੀਡਰ ਆ ਜਿਹੜੇ ਉਹ ਮੰਤਰੀ ਆ ਉਹਦਾ ਮੁੰਡਾ ਜਿਹੜਾ ਅਜੇ ਮਿਸ਼ਰਾ ਟੈਨੀ ਆ ਉਹਨੇ ਜਿਹੜੇ ਕਿਸਾਨ ਦੜਰੇ ਦਿੱਤੇ ਸੀ ਉਹਦੇ ਤਹਿਤ ਹਜੇ ਉਹ ਜਿਹੜਾ ਕੇਸ ਜਿਹੜਾ ਆ ਉਹ ਭਾਵੇਂ ਉਹ ਚੱਲਦਾ ਆ ਪਰ ਉਹ ਹਜੇ ਵੀ ਜਿਹੜਾ ਆ ਉਹਨੂੰ ਉਹਦੇ ਡੈਡੀ ਨੂੰ ਜਿਹੜਾ ਉਹਦਾ ਪਿਓ ਆ ਉਹਨੂੰ ਬਰਤਰਫ ਨਹੀਂ ਕੀਤਾ ਇੱਕ ਇਹ ਮੰਗ ਆ ਨਾਲ ਹੀ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੀ ਪੈਰਵਾਈ ਜਿਹੜੀ ਆ ਉਹਨਾਂ ਨੂੰ ਮੁਆਵਜ਼ਾ ਦੇਣਾ ਸੀ ਉਹ ਹਜੇ ਨਹੀਂ ਦਿੱਤਾ ਜਿਹੜੇ ਕੋਈ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਦਰਜ ਹੋਏ ਆ ਉਹ ਹਜੇ ਇਹਨਾਂ ਵਾਪਸ ਨਹੀਂ ਲਏ ਸੋ ਇਹ ਸਾਰੀਆਂ ਹੀ ਮੰਗਾਂ ਆ ਉਹਦੇ ਨਾਲ ਹੀ ਅੱਜ ਇੱਕ ਬਹੁਤ ਮਹਾਨ ਸ਼ਖਸੀਅਤ ਸ਼ਹੀਦ ਊਧਮ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਵੀ ਮਨਾ ਰਹੇ ਹਾਂ ਜਿਸ ਨੇ ਸਾਮਰਾਜ ਦੇ ਖਿਲਾਫ ਆਪਣੀ ਜੱਦੋਜਹਿਦ ਕੀਤੀ ਜਿਹੜੇ ਜੱਲਿਆਂ ਵਾਲੇ ਬਾਗ ਦਾ ਜਿਹੜਾ ਆ ਉਹਨਾਂ ਨੇ ਬਦਲਾ ਲਿਆ 21 ਸਾਲ ਬਾਅਦ ਪਰ ਉਸੇ ਸਾਮਰਾਜ ਦੀਆਂ ਨੀਤੀਆਂ ਜਿਹੜੀਆਂ ਆ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਲਾਗੂ ਕਰ ਰਹੀ ਆ ਅੱਜ ਵੀ ਉਹ ਸਾਮਰਾਜ ਦੀਆਂ ਨੀਤੀਆਂ ਤਹਿਤ ਹੀ ਜਿਹੜਾ ਆ ਉਹਨੂੰ ਅੱਗੇ ਵਧਾਇਆ ਜਾ ਰਿਹਾ ਸੋ ਇਸ ਦਿਹਾੜੇ ਤੇ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਜਿਹੜੀਆਂ ਕਾਰਪੋਰੇਟ ਘਰਾਣੇ ਦੀਆਂ ਨੀਤੀਆਂ ਆ ਜਿਹੜੀਆਂ ਦੇਸ਼ ਨੂੰ ਵੇਚਣ ਦੀਆਂ ਨੀਤੀਆਂ ਆ ਹਵਾ ਪਾਣੀ ਜਲ ਜੰਗਲ ਜ਼ਮੀਨ ਰੇਲ ਪਟੜੀਆਂ ਜਿਹੜੀਆਂ ਸਾਡੀ ਰੇਲ ਵੇਚਤੀ ਹਵਾਈ ਵੇਚਤਾ ਜੋ ਸਾਰੇ ਅਦਾਰੇ ਜਿਹੜੇ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਦਿੱਤੇ ਜਾ ਰਹੇ ਆ ਲੋਕਾਂ ਦੀ ਜਿਹੜੀ ਜਾਇਦਾਦ ਆ ਉਹ ਕੌਡੀਆਂ ਦੇ ਭਾਅ ਜਿਹੜੀ ਸਰਕਾਰ ਵੇਚੀ ਜਾ ਰਹੀ ਆ ਇਸ ਕਰਕੇ ਸਾਡੀ ਇਸ ਗੱਲ ਦੀ ਅਸੀਂ ਮੰਗ ਕਰਦੇ ਹਾਂ ਕਿ ਇਹ ਸਾਰਾ ਕੁਝ ਲੋਕਾਂ ਦਾ ਔਰ ਲੋਕਾਂ ਦੇ ਹਿੱਤ ਵਿੱਚ ਇਹ ਸਰਕਾਰਾਂ ਨਹੀਂ ਹੈ ਸੋ ਇਸ ਕਰਕੇ ਅੱਜ ਇੱਥੇ ਆਪਣਾ ਵਿਰੋਧ ਪ੍ਰਗਟ ਕਰਨ ਲਈ ਜਿਹੜਾ ਉਹ ਅਸੀਂ ਇੱਥੇ ਪ੍ਰੋਟੈਸਟ ਵਿੱਚ ਸ਼ਾਮਲ ਹੋਏ ਅੱਜ ਮੈਂ ਰਜਿੰਦਰ ਸਿੰਘ ਰਾਣਾ ਸੰਯੁਕਤ ਕਿਸਾਨ ਮੋਰਚਾ ਸੁਲਤਾਨਪੁਰ ਲੋਧੀ ਅੱਜ ਸਾਰੇ ਦੇਸ਼ ਵਿੱਚ ਕੇਂਦਰ ਸਰਕਾਰ ਦੇ ਵਾਅਦਾ ਖਿਲਾਫੀ ਦੇ ਖਿਲਾਫ ਜਿਹੜੇ ਕਿਸਾਨਾਂ ਨੇ ਜਿਹੜਾ ਇਹ ਰੇਲਵੇ ਜਾਮ ਕੀਤਾ ਔਰ ਚੱਕਾ ਜਾਮ ਕੀਤਾ ਹਿੰਦੁਸਤਾਨ ਦੀ ਸਰਕਾਰ ਨੇ ਜਦੋਂ ਕਿਸਾਨਾਂ ਨਾਲ ਦਸੰਬਰ ਦੇ ਵਿੱਚ ਜਿਹੜਾ ਦਿੱਲੀ ਮੋਰਚਾ ਸੀ ਉਹ ਸਮਝੌਤਾ ਕੀਤਾ ਸੀ ਲਿਖਤੀ ਔਰ ਬਾਅਦ ਦੇ ਵਿੱਚ ਉੱਥੋਂ ਇਹ ਮੁੱਕਰ ਗਿਆ ਭਾਰਤ ਸਰਕਾਰ ਕਿਸਾਨਾਂ ਨਾਲ ਸਮਝੌਤੇ ਵਿੱਚ ਇਹ ਸੀਗਾ ਕਿ 5 ਮੈਂਬਰ ਕਿਸਾਨਾਂ ਦੇ ਹੋਣਗੇ 5 ਮੈਂਬਰ ਸਰਕਾਰ ਦੇ ਹੋਣਗੇ ਔਰ ਜਿਹੜੀ ਆ MSP ਤੇ ਜਿਹੜੀ ਆ ਕਮੇਟੀ ਬਣਾਈ ਜਾਊਗੀ ਔਰ ਉਹ ਆਪਣੀ 3 ਮਹੀਨੇ ਦੇ ਵਿੱਚ ਰਿਪੋਰਟ ਜਿਹੜੀ ਆ ਉਹ ਦਊਗੀ ਔਰ MSP ਦਾ ਗਰੰਟੀ ਕਾਨੂੰਨ ਬਣਾਇਆ ਜਾਊਗਾ ਸਰਕਾਰ ਨੇ ਹੁਣ ਬੜੇ ਲੰਮੇ ਸਮੇਂ ਬਾਅਦ ਜਿਹੜੀ ਆ MSP ਤੇ ਕਮੇਟੀ ਬਣਾਈ ਆ ਜਿਹਦੇ ਵਿੱਚ ਕਾਨੂੰਨ ਬਣਾਉਣ ਦਾ ਕੋਈ ਜ਼ਿਕਰ ਨਹੀਂ ਔਰ ਉਹ ਸੰਗਠਨ ਜਿਹੜੇ ਸਰਕਾਰ ਦੀ ਖੇਤੀ ਦੇ ਜਿਹੜੇ ਕਾਲੇ ਕਾਨੂੰਨਾਂ ਵਿਰੁੱਧ ਹਮਾਇਤ ਉਹਦੀ ਹਮਾਇਤ ਕਰਦੇ ਸੀ ਉਹਨਾਂ ਨੂੰ ਸ਼ਾਮਿਲ ਕਰ ਲਿਆ ਗਿਆ ਔਰ ਜਿਹੜੇ ਸੰਘਰਸ਼ ਕਰਦੇ ਕਿਸਾਨ ਸੀ ਸੰਯੁਕਤ ਮੋਰਚੇ ਦੇ ਨਾਲ ਉਹਨਾਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ ਇਸ ਤੋਂ ਇਹ ਆ ਵੀ ਸਾਨੂੰ ਮਜਬੂਰ ਹੋ ਕੇ ਇੱਕ ਵਾਰੀ ਫਿਰ ਦੇਸ਼ ਭਰ ਦੇ ਵਿੱਚ ਅੱਜ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਕੇਂਦਰ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਆ ਉਹਦੇ ਖਿਲਾਫ਼ ਅਸੀਂ ਇਹ ਜਿਹੜਾ ਵਾ ਐਕਸ਼ਨ ਕੀਤਾ ਆ ਔਰ ਦੂਸਰੀ ਗੱਲ ਇਹ ਆ ਵੀ ਲਖੀਮਪੁਰ ਖੀਰੀ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਜਿਹੜਾ ਰਾਜ ਮੰਤਰੀ ਸੀ ਅਜੇ ਮਿਸ਼ਰਾ ਟੋਨੀ ਉਹਦੇ ਬੇਟੇ ਨੇ ਜਿਹੜੇ ਆ ਕਿਸਾਨਾਂ ਨੂੰ ਚੱਜ ਦੇ ਤਹਿਤ ਜੀਭ ਥੱਲੇ ਦਰੜ ਕੇ ਸ਼ਹੀਦ ਕਰ ਦਿੱਤਾ ਸੀ ਉਹਨਾਂ ਦੀ ਬਰਖਾਸਤੀ ਦੀ ਮੰਗ ਵੀ ਜਿਹੜੀ ਸੰਯੁਕਤ ਮੋਰਚਾ ਉਸ ਵੇਲੇ ਤੋਂ ਕਰ ਰਿਹਾ ਉਹ ਵੀ ਅੱਜ ਸਾਡੀ ਇਹ ਪੁਰਜ਼ੋਰ ਮੰਗ ਆ ਕਿ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਦੇਸ਼ ਭਰ ਦੇ ਵਿੱਚ ਕਿਸਾਨਾਂ 'ਤੇ ਜਿਹੜੇ ਝੂਠੇ ਜਿਹੜੇ ਮੁਕੱਦਮੇ ਬਣਾਏ ਹੋਏ ਆ ਉਹ ਵੀ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਆ ਔਰ 220 ਬਿੱਲ ਜਿਹੜਾ ਬਿਜਲੀ ਦਾ ਸਰਕਾਰ ਮੰਨੀ ਸੀ ਕਿ ਅਸੀਂ ਇਹ ਜਿਹੜਾ ਨਹੀਂ ਲਿਆਵਾਂਗੇ ਉਹਦੇ ਬਾਰੇ ਫਿਰ ਉਹ ਚਰਚਾ ਕਰ ਰਹੀ ਆ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਕਿਸਾਨ ਸੰਯੁਕਤ ਕਿਸਾਨ ਮੋਰਚਾ ਸੁਲਤਾਨਪੁਰ ਵੱਲੋਂ ਬਹੁਤ ਵੱਡਾ ਭਾਰੀ ਇਕੱਠ ਜਿਹੜਾ ਰੇਲਵੇ ਟਰੈਕ ਦੇ ਉੱਤੇ ਬੈਠ ਕੇ ਜਿਹੜਾ ਵਾਅਦਾ ਖਿਲਾਫੀ ਦੇ ਖਿਲਾਫ਼ ਪ੍ਰੋਟੈਸਟ ਕੀਤਾ ਜਾ ਰਿਹਾ ਔਰ ਮੈਂ ਇਲਾਕੇ ਭਰ ਦੇ ਜਿਹੜੇ ਕਿਸਾਨ ਵੀਰ ਆ ਮਜ਼ਦੂਰ ਵੀਰ ਆ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਔਰ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਦਾ ਹੀ ਹਮੇਸ਼ਾ ਹੀ ਸਾਡੇ ਜਿਹੜੇ ਕਿਸਾਨ ਸੰਘਰਸ਼ ਦੀ ਜਿਹੜੀ ਆ ਬਹੁਤ ਹੀ ਭਰਪੂਰ ਸੇਵਾ ਕੀਤੀ ਆ ਔਰ ਬਹੁਤ ਵਧੀਆ ਕਵਰੇਜ ਕੀਤੀ ਆ ਬਹੁਤ ਬਹੁਤ ਧੰਨਵਾਦ।